ਭਾਈ ਰਾਤ ਨੂੰ ਬੈਠ ਕੋਈ ਗੱਲ ਨੀ। Oi, sabe dar
ਸਾਡੇ ਦਾ ਘਰ ਨੂੰ ਹਾਂ ਕਿੱਥੇ ਜਾਣਾ
ਹੁਣ ਤੇ ਉਹ ਆਪਣੇ ਆਪ ਨੂੰ ਸਹੀ ਕਰਾ ਲਓ ਚਲੋ ਠੀਕ ਆਦੀ ਰਵਾਨ ਸਾਹਿਬ ਦੱਸੋ ਤੁਸੀਂ ਆਰਡਰ ਲਾਓ ਯਾਰ ਕਿੱਥੋਂ ਦਾ ਵੀਜ਼ਾ ਲੈਣੀ ਦੱਸ ਦੋ ਮੈਨੂੰ ਕਿੱਥੇ ਜਾਣਾ ਚਾਹੁੰਦਾ ਤੁਰਕੀ ਕੀ ਕਰੇਗਾ ਜਾ ਘੁੰਮਣੇ ਹੁੰਦੇ ਨੇ ਬਾਹਰ ਜਾਣ ਦੀ ਯਾਰ ਕੋਈ ਖਿਆਲ ਕਰ ਇੱਥੇ ਜੋਗੇ ਘੜਨਾ